परमजीत सिंह पंजवर की शहीदी नाल पंथक हलकियां च सोग की लहर। सरदार सिमरनजीत सिंह मान वालों अहम प्रेस कॉन्फ्रेंस। श्रोमणी कमेटी ने हरिके केस च गिरफ्तार 15 नौजवान करवाए रिहा। भाई परमजीत सिंह पंजवर की शहीदी नाल पंथक हलकियां विच सोग की लहर तोड़ गई है। इस दे नाल ही दल खालसा पंथ सेवक हवारा कमेटी समेत होर पंथक जथेबंदियां ने भाई पंजवर की शहीदी ते उन्हां नूं श्रद्धा दे फुल भेट कीते ते कहा कि उन्हां नूं भाई पंजवर दे संघर्ष भरे जीवन अते शहीदी ते माण है। भाई परमजीत सिंह पंजवर 1986 च खालिस्तान कमांडो फोर्स के मुखी बने। जनरल वैद्या कतल लुधियाना बैंक बहुकरोड़ी डकैती समेत वड्डे एक्शनां विच उन्हां दी शमूलियत रही। वह कुछ समा सहकारी बैंक के मुलजम भी रहे। 1990 पाकिस्तान चले गए जिथों वह आजादी लहर लिए लगातार सरगर्म रहे। 2020 भारत सरकार वालों जारी की नौजणियों की अतलोड़ी अतवादियों की सूची में भाई पंजवर का नाम शामिल स। 6 महीने पहला उन्हां दी पत्नी दा स्वर्गवास हो गया सी। भाई पंजवर दे माता महिंदर कौर नूं पंजाब पुलिस वल्लों लंबे तशद्दद तों बाद 1993 विच शहीद कर दिता गया सी। उन्हां दे छोटे भरा भाई राजविंदर सिंह नूं 1991 विच शहीद कीता गया सी अते उन्हां दा घर ढा दिता गया। इस समय पंजवर पिंड च उन्हां दे वड्डे भरा अमरजीत सिंह, सरबजीत सिंह ते बलदेव सिंह फौजी रहिंदे हन, जिन्हां ने मांग कीती है कि भाई परमजीत सिंह पंजवर दी मृतक देह नूं उन्हां दी जन्म भूमि ते संस्कार कीता जावे। पंजाब विच जलंधर जिमनी चोणां नूं लैके सियासत गरमाई हुई है। जलंधर दीआं चोणां विच श्रोमणी अकाली दल अमृतसर वल्लों अज जलंधर विखे प्रैस कॉन्फ्रेंस कीती गई, जिस विच श्रोमणी अकाली दल अमृतसर दे प्रधान अते संगरूर तों मैंबर पार्लीमेंट सरदार सिमरनजीत सिंह मान ने पाकिस्तान विखे कतल किए गए भाई परमजीत सिंह पंजवर दी शहीदी ते उन्हां नूं श्रद्धा दे फुल भेट कीते अते कहा कि उन्हां नूं भाई पंजवर दे संघर्ष भरे जीवन ते माण है। उन्हां इस मौके जलंधर दीआं जिमनी चोणां विच संगतां नूं वध तों वध सहयोग देण दी भी अपील कीती। ਪਹਿਲਾਂ ਤਾਂ ਸਾਡੀ ਪਾਰਟੀ ਅਫਸੋਸ ਕਰੂਗੀ ਜਿਹੜਾ ਸਾਡਾ ਜਰਨੈਲ ਪਰਮਜੀਤ ਸਿੰਘ ਪੰਜਵੜ ਪਾਕਿਸਤਾਨ ਦੇ ਵਿੱਚ ਪੂਰੇ ਹੋ ਗਏ ਹੈ ਔਰ ਸਾਨੂੰ ਇਹ ਨਹੀਂ ਭੱਬਿਆ ਕਿ ਇੰਡੀਆ ਦੀਆਂ ਜਿਹੜੀਆਂ ਸਟੇਟਮੈਂਟਸ ਹੈਗੀਆਂ ਉਹਨਾਂ ਨੇ ਕਿਹਾ ਕਿ ਇਹ ਡੈਜ਼ਿਗਨੇਟਿਡ ਟੈਰਰਿਸਟ ਸੀਗਾ ਅਤੇ ਸਾਡਾ ਸਿੱਖਾਂ ਦਾ ਹੀਰੋ ਸੀਗਾ। 1984 ਦੇ ਵਿੱਚ ਜਿਹੜੀ ਕਤਲੇਆਮ ਅਤੇ ਜੈਨੋਸਾਈਡ ਅਤੇ ਨਸਲਕੁਸ਼ੀ ਸਿੱਖਾਂ ਦੀ ਹੋਈ ਹੈ, ਦਰਬਾਰ ਸਾਹਿਬ ਦੀ ਰੈਫਰੈਂਸ ਲਾਇਬ੍ਰੇਰੀ ਤੋਸ਼ਾਖਾਨਾ ਲੁੱਟ ਕੇ ਲੈ ਗਏ ਹੈ, ਇਸ ਵਜ੍ਹਾ ਕਰਕੇ ਸਾਰੇ ਸਿੱਖ ਉੱਠ ਪਏ ਸੀਗੇ ਅਤੇ ਪਰਮਜੀਤ ਸਿੰਘ ਪੰਜਵੜ ਦੀ ਦੇ ਸਰੀਰ ਨੂੰ ਅਸੀਂ ਸਮਝਦੇ ਹਾਂ ਪੰਜਵੜ ਲੈ ਕੇ ਅਤੇ ਇਹਦਾ ਸੰਸਕਾਰ ਇੱਥੇ ਹੋਣਾ ਚਾਹੀਦਾ। ਅਗਲੀ ਚੀਜ਼ ਹੈ ਜੀ ਕਿ ਹੁਣ ਮਨੁਵਾਦ ਦਾ ਬਹੁਤ ਸਾਨੂੰ ਡਰ ਪੈ ਗਿਆ ਹੈ, ਕਿਉਂ ਕਰਕੇ BJP ਅਤੇ RSS ਜੇ ਇਲੈਕਸ਼ਨ ਅਗਲੇ ਸਾਲ ਦੇ ਜਿੱਤ ਜਾਂਦੇ ਹੈ ਅਤੇ ਇਹਨਾਂ ਨੇ ਮਨੁਵਾਦ ਮਨੁ ਸਮ੍ਰਿਤੀ ਜਿਹੜਾ ਗ੍ਰੰਥ ਹੈ ਉਸ ਨੂੰ ਜਿਵੇਂ ਇਹਨਾਂ ਨੇ ਹਿੰਦੂ ਰਾਸ਼ਟਰ ਬਣਾਉਣਾ ਅਤੇ ਮਨੁ ਸਮ੍ਰਿਤੀ ਨੂੰ ਵੀ ਇਹ ਅੱਗੇ ਲੈ ਕੇ ਆਉਣਗੇ ਅਤੇ ਜਿਹੜੇ ਬਾਦਲ ਸਾਹਿਬ ਅਤੇ ਆਮ ਆਦਮੀ ਪਾਰਟੀ ਬਾਦਲ ਸਾਹਿਬ ਅਤੇ BSP ਦਾ ਸਮਝੌਤਾ ਹੋਇਆ ਹੋਇਆ, ਪਹਿਲਾਂ ਵੀ ਬਾਦਲ ਸਾਹਿਬ ਰਹੇ ਹੈ BJP RSS ਦੇ ਨਾਲ ਅਤੇ ਜਿਹੜੀ BSP ਹੁਣ ਬਾਦਲ ਦਲ ਦੇ ਨਾਲ ਰਲ ਗਈ ਹੈ, ਇਹ ਉਹਨਾਂ ਨੂੰ ਮਹਿਸੂਸ ਹੋਣਾ ਚਾਹੀਦਾ ਖਤਰਾ ਕਿ ਇਹ ਜੇ ਗਰੁੱਪ ਜਿੱਤ ਗਿਆ ਤਾਂ ਫਿਰ ਸਾਨੂੰ ਜਾਤ ਪਾਤ ਦੇ ਉੱਤੇ ਵੰਡੀਆਂ ਪਾ ਦੇਣੀ ਹੈ ਅਤੇ ਜਿਹੜੀਆਂ ਸਾਨੂੰ ਸਹੂਲਤਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਕੋਈ ਜਾਤ ਪਾਤ ਨਹੀਂ ਹੈ, ਉਦੋਂ ਬਾਅਦ ਜਿੰਨੇ ਵੀ ਰਿਸ਼ੀ ਮੁਨੀ ਭਗਤ ਆਏ ਹੈ ਉਹਨਾਂ ਨੇ ਵੀ ਇਹੀ ਜਾਤ ਪਾਤ ਦੇ ਖਿਲਾਫ ਪ੍ਰਚਾਰ ਕੀਤਾ, ਇਹ ਫਿਰ ਵਾਪਸ ਆਉਣ ਦਾ ਸਾਨੂੰ ਡਰ ਹੈਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰੀਕੇ ਕੇਸ 'ਚ ਗ੍ਰਿਫਤਾਰ 15 ਨੌਜਵਾਨਾਂ ਨੂੰ ਰਿਹਾਅ ਕਰਵਾ ਲਿਆ ਗਿਆ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ ਗਈ। ਦੱਸਣਯੋਗ ਹੈ ਕਿ ਵਾਰਸ ਪੰਜਾਬ ਦੇ ਜਥੇਬੰਦੀ ਦੇ ਆਗੂ ਭਾਈ ਅੰਮ੍ਰਿਤਪਾਲ ਸਿੰਘ 'ਤੇ ਹੋਈ ਕਾਰਵਾਈ ਦੇ ਰੋਸ ਵਿੱਚ ਹਰੀਕੇ ਧਰਨਾ ਲਗਾਇਆ ਗਿਆ ਸੀ, ਜਿਸ ਦੌਰਾਨ ਪੰਜਾਬ ਪੁਲਿਸ ਵੱਲੋਂ ਧਰਨੇ 'ਤੇ ਬੈਠੇ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਸਭ ਤੋਂ ਮਾੜੀ ਗੱਲ ਜਿਹੜੀ ਕਿ ਪੁਲਿਸ ਵੱਲੋਂ ਇਹ ਕਹਿਣਾ ਵੀ ਇਹਨਾਂ ਬੰਦਿਆਂ ਨੇ ਮਹਾਰਾਜ ਦਾ, ਕਿਉਂਕਿ ਪ੍ਰਕਾਸ਼ ਮਾਨ ਸੀ ਉੱਥੇ ਤੇ ਜ਼ਿੰਮੇਵਾਰ ਸੀ, ਬਾਬਾ ਜੀ ਬੈਠੇ ਕਰਨਾ ਕੀਤਾ ਨਹੀਂ ਤੇ ਇਹਨਾਂ ਨੇ ਇਹ ਇੱਕ ਯਤਨ ਕੀਤਾ ਵੀ ਇਹ ਇੱਕ ਐਲੀਗੇਸ਼ਨ ਲਾ ਕੇ, ਕਿਉਂਕਿ ਗੁਰੂ ਕਾ ਸਿੱਖ ਤਾਂ ਸਿਰ ਦੇ ਦਿੰਦਾ ਗੁਰੂ ਸਾਹਿਬ ਪਿੱਛੇ,
उन्होंने ये कहना भी इतने शायद बेअदबी हो जाती। एक उन्होंने झूठा फरेब एलीगेशन से जेड़ा के बहुत घिनौना जी सख्त निंदा भी करते हैं क्योंकि सिख तो कदे भी गुरु साहब के निरादर लिए अपना शरीर की सारा कुछ ये तोल दिता पर झूठा एक करके एलीगेशन ला के थोड़े सारे तशद्दुद किया। तशद्दुद तो बाद फिर थानू एक होर नवा झेलना भी झेलना पी भी थोड़े तो परचे भी दो दर्ज कर दिए। उन्होंने परचिया के बख बख धरावान परचे दर्ज किए तो बख बख धरावान कुछ बाई नेम कर दते कुछ जेड़े अनआइडेंटिफाइड कर दते भी अनआइडेंटिफाइड जिहड़ा मर्जी बंदा चुको तो जिमनी पा के उन्होंने नाल अपने वो अनवॉल्व कर लो। सो जी एफ आई आर 42 सी उहदे विच 28 बंदे बाई नेम तो 150 अनआइडेंटिफाइड करके वो परचा 300 43 83 तो जी टी रोड घेरुंदा ते आदिक बहुत सारिया धरावान ला के वो परचा दर्ज किया। तो उस तो अलावा एफ आई आर नंबर 43 वो दो दिन बाद दर्ज की गई 22/3 भी तकरीबन जिन्हें साढ़े से 22 नेम 63 बंदे तो 200 बंदा वो फिर अनआइडेंटिफाइड तो वो धारा वड्डी लाती 307 की जबकि 307 का कोई उसे एलीगेशन नहीं किसी ने कोई अटैक नहीं किया किसी ने कोई सट चोट नहीं मारी तो वो भी फिर क्योंकि वड्डी एक धारा आ तो वड्डी धारा करके कई बार वो परेशानियां भी महसूस होंगे। सो वो 9 to 6 15 बंदे टोटल जेडे अरैसट होए तो जथेदार श्री अकाल तख्त साहब वालों सिंह साहब ज्ञानी हरप्रीत सिंह जी ने असं भावें श्रोमणी गुरद्वारा प्रबंधक कमेटी वालों भी एक पैनल बनाया सी भगवंत सिंह सियालके दी अपने सरप्रस्ती च पर उन्होंने सिंह साहब ने साडे बहुत ही सत्कारयोग सिंह साहब ज्ञानी जसवीर सिंह जी रोडे इन्हां दी अगवाई दे विच एक पैनल बनाता भी जाके उन्होंने सारे नाल घर भी तो उन्होंने जिस को कानूनी मदद देनी आदा भी जोड़ा आ प्रबंध किया जाए। उन्होंने 9 बंदे जोड़े से वो पुलिस ने हुण तक डिस्चार्ज किए जे अरैसट हो चुके थे 6 जो जमानत मिल गई पर हाले भी जेडे बाई नेम एफ आई आर होंगी आदा भी उन्ना के डर बनया रहा भी कदों भी पुलिस चक लए तो मैं पंजाब की सरकार तो भी तो एस एस पी तो यह भी मांग करदा कि हालात सारे जेडे वो थोड़े सामने आ जेडे बंदियां दे उत्ते परचे दर्ज किए गए तुरंत जेडे आ सारिया के केस वापस लैके जेडे डिस्चार्ज क्यों किए चलो डिस्चार्ज हो गए पर तुरंत जेडा ये परचे दोनों आ विथड्रा करने चाहिए आता कि बाई नेम तो अनआइडेंटिफाइड का जेडा लोगों के एक डर है वो डर चुकया जा सके। संयुक्त किसान मोर्चे ने दिल्ली के जंतर मंतर से प्रदर्शन कर रही महिला पहलवाना के समर्थन में देशव्यापी अंदोलन का ऐलान कर दिया है। इस तहत किसानों वालों 11 to 18 मई तक भारत के सारे राज्यों में राज्यों की राजधानियां जिला हैडक्वाटर तालुक हैडक्वाटर से प्रदर्शन किए जाएंगे। इस विच जनतक मीटिंग रोस मार्च कढ़े जाएंगे और मोदी सरकार और ब्रिज भूषण शरण के पुतले फूके जाएंगे। एसकेएम के आगू दर्शनपाल सिंह ने दसिया कि पहले प्रोग्राम के हिस्से वजो पंजाब हरियाणा दिल्ली और पछमी उत्तर प्रदेश तो एसकेएम के सीनियर आगू एतवार को जंतर मंत्र विखे धरने वाली थान से सैकड़े किसान और महिला किसान पहुँच चुके हैं। उन्होंने कहा कि एसकेएम का वफद दिल्ली पुलिस कमिश्नर केंद्रीय खेड मंत्री और केंद्रीय गृहमंत्री मिलकर ब्रिज भूषण शरण की तुरंत गिरफ्तारी की मांग करेगा। 11 to 18 मई तक देशव्यापी अंदोलन दौरान मोदी सरकार के पुतले फूके जाएंगे। जमीन चली जाए असी बर्दाश्त कर सकते हैं जो साड़ी इज्जत नूं कोई हाथ पावे फिर बर्दाश्त नहीं करते। जिन्हां ने भी साड़ी इज्जत नूं हाथ पाया उन्हां नूं सबक सिखाया समय समय से सबक सिखाते रहे हैं और अज इत्थे भी मैं धन्नवादी हाँ इन्हां बेटियां का
जिन्हां उन्हां दी उस गंदी करतूत दे अगे झुकियां नहीं अगे अड़ गईयां। मैनूं बहुत बच्चियां प्यारियां लगियां जिन्हां ने हौसला कीता और पूरा देश इन्हां बच्चियां दे नाल है। जित्तांगे इंसाफ दवावांगे। की गलबात हुई है जो अभी बात चल रही है अंदर? देखो गल है बेटियां थोड़ा हौसला देना हमारी जिम्मेदारी, वो जिम्मेदारी दे के आए हैं। घबराओ ना, असी तुहाडे नाल है, हर वक्त तुहाडे नाल है। देखिए लेकिन जब देश का नाम रोशन करते हैं तो देखिए, देखो सवाल किड्डा वड्डा है जिहड़ा तुसीं आ गल कीती है। यही कुड़ियां यही लड़के जदों जदों मैच जितते है इन्हां नूं यही सरकारां सन्मानित करदियां। तिरंगा लेकर किवें घूमदे है, तिरंगा फहराउंदे है बाहरले मुल्कां च, वह तिरंगा बाहरले मुल्कां दे विच फहराउण दी दा जरिया बणदे है। इह वी साडे खिडारी किड्डा वड्डे माण दी गल है, लेकिन इत्थे साडे वाले इन्हां नूं ही फिर जो टारगेट करते ने, इन्हां वल माड़ी अख नाल झाकदे ने। इन्हां नूं शर्म आउणी चाहीदी है। सरकारां हमेशा मां बाप होया करदियां लोकां दियां, और जे मां बाप ही ये करन लगे तां फिर बच्चे जिउणगे किवें? फिर उहदे विच्चों बच्चां दे अंदरला जिहड़ा गुस्सा है जिहड़ा रोस है वह खतरनाक रूप धारण कर लैंदा है। बिल्कुल देखो गल है, आपां देखिया ने इन्हां दा एक्सपीरियंस है। ਆਪਾਂ ਕਿਸਾਨ ਅੰਦੋਲਨ ਸ਼ੁਰੂ ਕੀਤਾ, ਇਹ ਇਕੱਲੇ ਪੰਜਾਬ ਵਾਲੇ ਹੈ, ਮੁੱਠੀ ਭਰ ਲੋਕ ਹੈ ਇਹ ਕਹਿੰਦੇ ਰਹੇ। ਜਦੋਂ ਹਰਿਆਣੇ ਦਾ ਵਿੱਚ ਆ ਕੇ ਹੁੱਕਾ ਘੁੰਮ ਗਿਆ, ਫਿਰ ਇਹ ਹਰਿਆਣਾ ਅਤੇ ਪੰਜਾਬ ਲੱਗਣ ਲੱਗ ਪਏ। ਜਦੋਂ ਯੂਪੀ ਆ ਗਈ, ਕਰਨਾਟਕਾ, ਕੇਰਲਾ, ਤਾਮਿਲਨਾਡੂ ਆ ਗਿਆ, ਉਦੋਂ ਫਿਰ ਦੇਸ਼ ਲੱਗਿਆ ਇਹਨਾਂ ਨੂੰ, ਔਰ ਫਿਰ ਉਦੋਂ ਗੋਡੇ ਟੇਕਣੇ ਪਏ। ਅੱਜ ਵੀ ਦੇਸ਼ ਇਹਨਾਂ ਦੇ ਨਾਲ ਆ ਬੱਚਿਆਂ ਦੇ। ਕੋਈ ਅੱਜ ਤੁਸੀਂ ਦੇਖਿਆ ਮੱਧ ਪ੍ਰਦੇਸ਼ ਤੋਂ ਵੀ ਬੋਲ ਕੇ ਗਏ ਨੇ, ਕਰਨਾਟਕਾ ਤੋਂ ਬੰਦੇ ਬੋਲ ਕੇ ਗਏ ਨੇ, ਯੂਪੀ ਤੋਂ ਬੰਦੇ ਬੋਲ ਕੇ ਗਏ ਨੇ। ਅਤੇ ਜੇ ਉਹ ਬੋਲ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਪੂਰੇ ਦੇਸ਼ ਦੇ ਵਿੱਚ ਇਹ ਅੰਦੋਲਨ ਦਿਸੇਗਾ, ਔਰ ਇਹਨਾਂ ਨੂੰ ਬਹੁਤ ਭਾਰੀ ਪਏਗਾ। ਦੂਸਰੀ ਜਿਹੜੀ ਗੱਲ ਹੈ, ਜਦੋਂ ਇੱਜ਼ਤ ਦਾ ਸਵਾਲ ਆ ਜੇ ਫਿਰ ਬਹੁਤ ਵੱਡੀ ਗੱਲ ਹੁੰਦੀ। ਦੇਖੋ ਇਸ ਤਰੀਕੇ ਦੇ ਨਾਲ ਤਾਂ ਕਰਦੇ ਰਹਿੰਦੇ ਹੈ, ਥੋੜ੍ਹਾ ਬਹੁਤਾ ਗੜਬੜਾਂ ਤਾਂ ਕਰਦੇ ਨੇ। ਹੁਣ ਦੇਖੋ ਅਸੀਂ ਪਿੱਛੋਂ ਆ ਗਏ ਹਾਂ, ਇੱਥੇ ਬੈਰੀਅਰਗੇਟ ਲਾ ਕੇ ਰੋਕਣ ਦੀ ਕੀ ਤੁੱਕ ਬਣਦੀ ਹੈ? ਜਦੋਂ ਅਸੀਂ ਇੱਥੇ ਆ ਹੀ ਗਏ ਹਾਂ ਤਾਂ ਸਾਨੂੰ ਇੱਥੇ ਸਾਡੇ ਬੱਚਿਆਂ ਦੇ ਕੋਲ ਆਉਣ ਦਿੱਤਾ ਜਾਏ, ਕਿਉਂ ਬੈਰੀਅਰਗੇਟ ਲਾਏ ਜਾ ਰਹੇ ਨੇ? ਤੋ ਅਜਿਹਾ ਲਾਉਣਾ ਮੈਂ ਕਹੂੰਗਾ ਬਹੁਤ ਸ਼ਰਮਨਾਕ ਆ ਗੱਲ ਇਹ। ਜੇ ਅਗਰ ਹੋਰ ਨੋਟ ਕਰੋ, ਦੇਖੋ ਸੁਪਰੀਮ ਕੋਰਟ ਦੀ ਇੰਟਰਫੀਅਰੈਂਸ ਦੇ ਨਾਲ ਮੁਕੱਦਮਾ ਦਰਜ ਹੋ ਗਿਆ। ਯਾਰ ਜਿਹੜੇ ਬੰਦੇ ਦੇ ਉੱਤੇ ਸੁਪਰੀਮ ਕੋਰਟ ਦੀ ਇੰਟਰਫੀਅਰੈਂਸ ਨਾਲ ਮੁਕੱਦਮਾ ਦਰਜ ਹੋ ਗਿਆ ਤਾਂ ਅੰਦਰ ਤਾਂ ਉਹ ਜਾਣਾ ਚਾਹੀਦਾ। ਇਹਨਾਂ ਲੜਕੀਆਂ ਨੂੰ ਇੱਥੇ ਧਰਨਾ ਚੁਕਾਉਣ ਲਈ ਕਿਵੇਂ ਵਿਚਾਰੀਆਂ ਨਾਲ ਪਰੇਸ਼ਾਨ ਕੀਤਾ ਜਾ ਰਿਹਾ, ਔਰ ਇਹਨਾਂ ਨੂੰ ਧੱਕਾ ਮੁੱਕੀ ਕੀਤੀ ਜਾ ਰਹੀ ਹੈ। ਇਦੋਂ ਵੀ ਗਾਂ ਜਿਹੜਾ ਇਹਨਾਂ ਦੇ ਸਮਰਥਨ 'ਚ ਆਉਂਦਾ, ਕੱਲ੍ਹ ਜਥੇਬੰਦੀ ਆਈ ਉਹਨਾਂ ਨੂੰ ਵੀ ਪਿੱਛੇ ਰੋਕ ਲਿਆ। ਸਾਡੇ ਅਸੀਂ ਅੱਜ ਆਏ ਹਾਂ, ਸਾਡੀ ਇੱਕ ਬੱਸ ਪਿੱਛੇ ਰੋਕ ਲਈ ਜਿਹੜੀ ਅਮਾਰਾ ਖੰਭਾ ਚੌਂਕ 'ਚ, ਉਦੋਂ ਫਿਰ ਛੱਡੀ ਇਹਨਾਂ ਨੇ, ਫਿਰ ਹੁਣ ਇੱਥੇ ਆ ਕੇ ਖਾਮਖਾ ਦੀ ਬੈਰੀਗੇਟਿੰਗ ਕੀਤੀ। ਜਦੋਂ ਉਹਨਾਂ ਨੂੰ ਪਤਾ ਵੀ ਪਿੱਛੋਂ ਸਾਨੂੰ ਤੁਸੀਂ ਲੈ ਕੇ ਆ ਰਹੇ ਹਾਂ ਤਾਂ ਅਸੀਂ ਇੱਥੇ ਆ ਰਹੇ ਹਾਂ ਨਾ, ਹੁਣ ਕੀ ਕਰਤਾ? ਅਸੀਂ ਸ਼ਾਂਤੀ ਨਾਲ ਆਪਦੀ ਗੱਲ ਰੱਖ ਕੇ ਚਲੇ ਗਏ ਹਾਂ। ਤੋ ਬੈਰੀਗੇਟਿੰਗ ਕਰਨੀ ਮੈਨੂੰ ਲੱਗਦਾ ਅਤਿ ਇੱਕ ਤਰ੍ਹਾਂ ਦੀ ਸਰਕਾਰ ਆਪਦੀ ਈਗੋ ਉਹ ਦਿਖਾਉਂਦੀ ਹੈ ਲੋਕਾਂ ਨੂੰ, ਲੇਕਿਨ ਲੋਕਾਂ ਦੀ ਏਕਤਾ ਦੇ ਮੂਹਰੇ ਇਹੋ ਜਿਹੀਆਂ ਸਾਜ਼ਿਸ਼ਾਂ ਇਹੋ ਜਿਹੀਆਂ ਤਾਕਤਾਂ ਟਿਕ ਨਹੀਂ ਸਕਦੀਆਂ। 3 ਘੰਟੇ ਵਿੱਚ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ 'ਤੇ ਹੋਏ 2 ਧਮਾਕਿਆਂ ਤੋਂ ਬਾਅਦ DGP ਗੌਰਵ ਯਾਦਵ ਆਪ ਧਮਾਕੇ ਵਾਲੀ ਥਾਂ 'ਤੇ ਪਹੁੰਚੇ। ਉਹਨਾਂ ਨੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਸੋਮਵਾਰ ਨੂੰ ਹੋਏ ਧਮਾਕੇ ਦੀ ਆਵਾਜ਼ ਕਾਫੀ ਤੇਜ਼ ਸੀ। ਹੈਰੀਟੇਜ ਸਟਰੀਟ ਦੀ ਪਾਰਕਿੰਗ 'ਤੇ ਧਮਾਕਾ ਖੇਤ ਸਮੱਗਰੀ ਰੱਖੀ ਗਈ ਸੀ, ਜਿਸ ਨੂੰ ਇੱਕ ਧਾਗੇ ਨਾਲ ਖਿੱਚਿਆ ਗਿਆ, ਜਿਸ ਦੀ ਵਜ੍ਹਾ ਕਰਕੇ ਧਮਾਕਾ ਖੇਤ ਸਮੱਗਰੀ ਹੇਠਾਂ ਡਿੱਗੀ ਅਤੇ ਬਲਾਸਟ ਹੋ ਗਿਆ। DGP ਨੂੰ ਜਦੋਂ ਪੁੱਛਿਆ ਗਿਆ ਕਿ ਇਸ ਵਿੱਚ LED ਦੀ ਵਰਤੋਂ ਹੋਈ ਹੈ ਤਾਂ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਧਮਾਕੇ ਹੁੰਦੇ ਹਨ ਉਹਨਾਂ ਵਿੱਚ LED ਦੀ ਵਰਤੋਂ ਕੀਤੀ ਜਾਂਦੀ ਹੈ। DGP ਨੇ ਕਿਹਾ ਕਿ ਜਿਸ ਨਾਲ ਇਹ ਧਮਾਕਾ ਕੀਤਾ ਗਿਆ ਹੈ ਉਸਦੀ ਤਾਕਤ ਘੱਟ ਸੀ। ਪੁਲਿਸ ਮੁਖੀ ਗੌਰਵ ਯਾਦਵ ਨੇ ਸਾਫ਼ ਕੀਤਾ ਕਿ ਧਮਾਕੇ ਵਾਲੀ ਥਾਂ ਤੋਂ ਹੁਣ ਤੱਕ ਕੋਈ ਡੈਟੋਨੇਟਰ ਨਹੀਂ ਮਿਲਿਆ ਹੈ, ਇਸ ਦੇ ਪਿੱਛੇ ਕੀ ਇਰਾਦਾ ਹੈ ਇਸ ਦੀ ਜਾਂਚ ਕੀਤੀ ਜਾ ਰਹੀ ਹੈ। DGP ਨੇ ਖੁਲਾਸਾ ਕੀਤਾ ਕਿ ਧਮਾਕੇ ਵਿੱਚ ਕਰੂਡ ਐਕਸਪਲੋਸਿਵ ਦੀ ਵਰਤੋਂ ਕੀਤੀ ਗਈ ਹੈ। ਉਹਨਾਂ ਨੇ ਦਹਿਸ਼ਤਗਰਦੀ ਐਂਗਲ ਨੂੰ ਵੀ ਨਕਾਰਿਆ ਨਹੀਂ ਹੈ ਅਤੇ ਕਿਹਾ ਕਿ ਟਾਈਮਿੰਗ ਨੂੰ ਵੇਖਦੇ ਹੋਏ ਇਹ ਮਾਹੌਲ ਵਿਗਾੜਨ ਦੀ ਸਾਜ਼ਿਸ਼ ਦੇ ਤਹਿਤ ਵੀ ਕੀਤਾ ਗਿਆ ਧਮਾਕਾ ਹੋ ਸਕਦਾ ਹੈ।
ਫੋਰੈਂਸਿਕ ਟੀਮਾਂ ਜਿਵੇਂ ਜਿਵੇਂ ਲੀਡ ਦੇ ਰਹੀਆਂ ਹਨ ਉਸ 'ਤੇ ਕਾਰਵਾਈ ਕੀਤੀ ਜਾ ਰਹੀ ਹੈ। ਉੱਧਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੌਨਿਹਾਲ ਸਿੰਘ ਨੇ ਵੀ ਧਮਾਕੇ ਨੂੰ ਲੈ ਕੇ ਅਹਿਮ ਖੁਲਾਸੇ ਕੀਤੇ ਹਨ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੌਨਿਹਾਲ ਸਿੰਘ ਨੇ ਦੱਸਿਆ ਕਿ ਜਿਸ ਚੀਜ਼ ਨਾਲ ਧਮਾਕਾ ਖੇਸ ਤਿਆਰ ਕੀਤਾ ਗਿਆ ਹੈ ਉਸ ਵਿੱਚ ਦੇਸੀ ਮਟੀਰੀਅਲ ਦੀ ਵਰਤੋਂ ਕੀਤੀ ਗਈ ਸੀ, ਜਿਸ ਵਿੱਚ ਘਰੇਲੂ ਸਮਾਨ, ਨਾਈਟਰੇਟ, ਪਟਾਕਿਆਂ ਵਿੱਚ ਪੈਣ ਵਾਲਾ ਸਮਾਨ ਹੋ ਸਕਦਾ ਹੈ। ਉਹਨਾਂ ਕਿਹਾ ਕਿ ਆਮ ਤੌਰ 'ਤੇ ਇਸ ਤਰ੍ਹਾਂ ਦਾ ਸਮਾਨ ਦਹਿਸ਼ਤਗਰਦੀ ਵਿੱਚ ਘੱਟ ਵੇਖਿਆ ਗਿਆ ਹੈ, ਕੋਈ ਸ਼ੈਤਾਨੀ ਕਰਨ ਵਾਲੇ ਵਿਅਕਤੀ ਦਾ ਕੰਮ ਹੋ ਸਕਦਾ ਹੈ। ਪੁਲਿਸ ਕਮਿਸ਼ਨਰ ਨੇ ਵੀ ਦਾਅਵਾ ਕੀਤਾ ਹੈ ਕਿ ਹੁਣ ਤੱਕ ਕੋਈ ਵੀ ਡੈਟੋਨੇਟਰ ਨਹੀਂ ਮਿਲਿਆ ਹੈ। ਉਹਨਾਂ ਨੇ ਕਿਹਾ ਕਿ ਹਰ ਸੰਭਾਵਿਤ ਪਹਿਲੂਆਂ ਦੀ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੋਂ ਸੀਸੀਟੀਵੀ ਵੀ ਖੰਗਾਲੇ ਗਏ ਹਨ, ਕੁਝ ਲੀਡ ਹੱਥ ਲੱਗੀਆਂ ਹਨ ਪਰ ਉਹ ਫਿਲਹਾਲ ਸ਼ੇਅਰ ਨਹੀਂ ਕੀਤੀਆਂ ਜਾ ਸਕਦੀਆਂ ਹਨ। ਉਹਨਾਂ ਕਿਹਾ ਕਿ ਬੰਬ ਧਮਾਕੇ ਦੇ ਲਈ ਰੱਸੀ ਦੀ ਵਰਤੋਂ ਕੀਤੀ ਗਈ, ਜਿਸ ਦਾ ਜ਼ਿਕਰ DGP ਪੰਜਾਬ ਗੌਰਵ ਯਾਦਵ ਨੇ ਵੀ ਕੀਤਾ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਸ਼ਨੀਵਾਰ ਰਾਤ ਅਤੇ ਸੋਮਵਾਰ ਨੂੰ ਹੋਏ ਧਮਾਕੇ ਵਿੱਚ ਇੱਕੋ ਵਰਗੀ ਸਮੱਗਰੀ ਦੀ ਵਰਤੋਂ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਧਾਰਮਿਕ ਥਾਂ ਦੀ ਵਰਤੋਂ ਕਰਕੇ ਕੁਝ ਲੋਕ ਮਾਹੌਲ ਵਿਗਾੜਨਾ ਚਾਹੁੰਦੇ ਹਨ ਪਰ ਪੰਜਾਬ ਪੁਲਿਸ ਉਹਨਾਂ ਦੇ ਨਾਲ ਖੜੀ ਹੈ। ਹੈਰੀਟੇਜ ਸਟਰੀਟ ਦੀ ਸੁਰੱਖਿਆ ਹੋਰ ਵਧਾ ਦਿੱਤੀ ਗਈ ਹੈ। ਸੋਮਵਾਰ ਨੂੰ ਹੋਏ ਧਮਾਕੇ ਵਿੱਚ ਇੱਕ ਵਿਅਕਤੀ ਦੇ ਜ਼ਖਮੀ ਹੋਣ ਦੀ ਖਬਰ ਹੈ। ਅਸੀਂ ਵਿਸਾਖੀ ਦੇ ਫੈਸਟੀਵਲ ਤੇ ਲੋਕਾਂ ਦੀ ਸਿਕਿਉਰਿਟੀ ਤੇ ਸੇਫਟੀ ਲਈ ਅਰੇਂਜਮੈਂਟਸ ਕੀਤੇ ਹਨ ਤਾਂ ਕਿ ਜਿਹੜਾ ਵਿਸਾਖੀ ਦਾ ਫੈਸਟੀਵਲ ਪੀਸਫੁਲ ਹੋਵੇ। ਨਹੀਂ ਜੀ, ਸਾਡੀ ਬਹੁਤ ਜ਼ਿਆਦਾ ਫੋਰਸ ਲੱਗਦੀ ਹੈ, ਕਾਫੀ ਫੋਰਸ ਸਾਡੀ ਸਿਵਲ 'ਚ ਡਿਪਲੋਇਡ ਹੈ। ਲੋਕਾਂ ਦੀ ਸਹੂਲੀਅਤ ਲਈ ਸਾਡੀ ਡਿਪਲੋਇਮੈਂਟ ਕੀਤੀ ਗਈ ਹੈ। ਅੰਮ੍ਰਿਤਪਾਲ ਜੀ, ਕਿਹਾ ਜਾ ਰਿਹਾ ਕਿ ਸਰੈਂਡਰ ਇਸ ਜਗ੍ਹਾ ਤੋਂ ਹੋ ਸਕਦਾ, ਗ੍ਰਿਫਤਾਰੀ ਦੀ ਕੋਈ ਸ਼ੰਕਾ ਪੰਜਾਬ ਪੁਲਿਸ ਨੂੰ ਨਜ਼ਰ ਆਉਂਦੀ ਹੈ? ਕੋਈ ਸ਼ੰਕਾ ਨਹੀਂ ਜੀ, ਜਿਹੜਾ ਸ਼ਖਸ ਸਾਨੂੰ ਲੋੜਿੰਦਾ ਹੈ, ਵਾਂਟਡ ਹੈ, ਉਹਨੂੰ ਅਰੈਸਟ ਕੀਤਾ ਜਾਊਗਾ। ਬਹੁਤ ਸਾਰੇ ਪੁਲਿਸ ਕਰਮਚਾਰੀਆਂ ਨੂੰ ਤਸਵੀਰਾਂ ਤੱਕ ਜਿਹੜੀਆਂ ਵੰਡੀਆਂ ਗਈਆਂ ਅੰਮ੍ਰਿਤਪਾਲ ਦੀਆਂ ਤਾਂ ਕਿ ਪਛਾਣ ਕੀਤੀ ਜਾ ਸਕੇ, ਫੋਟੋਕਾਪੀਆਂ ਸੀ ਜਿਹੜੀਆਂ ਉਹ ਪੁਲਿਸ ਮੁਲਾਜ਼ਮਾਂ ਨੂੰ ਦਿੱਤੀਆਂ ਗਈਆਂ। ਦੇਖੋ ਜੀ, ਮੈਂ ਕੋਈ ਸਪੈਸੀਫਿਕ ਕਮੈਂਟ, ਸਾਡੇ ਆਫੀਸਰ ਹੈਗੇ ਤੁਹਾਨੂੰ ਬਰੀਫ ਕਰ ਦੇਣਗੇ। ਅਸੀਂ ਪੂਰੀ ਤਰ੍ਹਾਂ ਤਿਆਰ ਹੈਗੇ ਜੀ। ਅਸੀਂ ਵਿਸਾਖੀ ਦੇ ਫੈਸਟੀਵਲ ਤੇ ਲੋਕਾਂ ਦੀ ਸਿਕਿਉਰਿਟੀ ਤੇ ਸੇਫਟੀ ਲਈ ਅਰੇਂਜਮੈਂਟਸ ਕੀਤੇ ਹਨ ਤਾਂ ਕਿ ਜਿਹੜਾ ਵਿਸਾਖੀ ਦਾ ਫੈਸਟੀਵਲ ਪੀਸਫੁਲ ਹੋਵੇ। ਨਹੀਂ ਜੀ, ਸਾਡੀ ਬਹੁਤ ਜ਼ਿਆਦਾ ਫੋਰਸ ਲੱਗਦੀ ਹੈ, ਕਾਫੀ ਫੋਰਸ ਸਾਡੀ ਸਿਵਲ 'ਚ ਡਿਪਲੋਇਡ ਹੈ। ਲੋਕਾਂ ਦੀ ਸਹੂਲੀਅਤ ਲਈ ਸਾਡੀ ਡਿਪਲੋਇਮੈਂਟ ਕੀਤੀ ਗਈ ਹੈ। ਅੰਮ੍ਰਿਤਪਾਲ ਜੀ, ਕਿਹਾ ਜਾ ਰਿਹਾ ਕਿ ਸਰੈਂਡਰ ਇਸ ਜਗ੍ਹਾ ਤੋਂ ਹੋ ਸਕਦਾ, ਗ੍ਰਿਫਤਾਰੀ ਦੀ ਕੋਈ ਸ਼ੰਕਾ ਪੰਜਾਬ ਪੁਲਿਸ ਨੂੰ ਨਜ਼ਰ ਆਉਂਦੀ ਹੈ? ਕੋਈ ਸ਼ੰਕਾ ਨਹੀਂ ਜੀ, ਜਿਹੜਾ ਸ਼ਖਸ ਸਾਨੂੰ ਲੋੜਿੰਦਾ ਹੈ, ਵਾਂਟਡ ਹੈ, ਉਹਨੂੰ ਅਰੈਸਟ ਕੀਤਾ ਜਾਊਗਾ। ਬਹੁਤ ਸਾਰੇ ਪੁਲਿਸ ਕਰਮਚਾਰੀਆਂ ਨੂੰ ਤਸਵੀਰਾਂ ਤੱਕ ਜਿਹੜੀਆਂ ਵੰਡੀਆਂ ਗਈਆਂ ਅੰਮ੍ਰਿਤਪਾਲ ਦੀਆਂ ਤਾਂ ਕਿ ਪਛਾਣ ਕੀਤੀ ਜਾ ਸਕੇ, ਫੋਟੋਕਾਪੀਆਂ ਸੀ ਜਿਹੜੀਆਂ ਉਹ ਪੁਲਿਸ ਮੁਲਾਜ਼ਮਾਂ ਨੂੰ ਦਿੱਤੀਆਂ ਗਈਆਂ। ਦੇਖੋ ਜੀ, ਮੈਂ ਕੋਈ ਸਪੈਸੀਫਿਕ ਕਮੈਂਟ, ਸਾਡੇ ਆਫੀਸਰ ਹੈਗੇ ਤੁਹਾਨੂੰ ਬਰੀਫ ਕਰ ਦੇਣਗੇ। ਅਸੀਂ ਪੂਰੀ ਤਰ੍ਹਾਂ ਤਿਆਰ ਹੈਗੇ ਜੀ। ਆਪਣੇ ਮਰਹੂਮ ਪੁੱਤਰ ਸ਼ੁਭਦੀਪ ਸਿੰਘ ਸਿੱਧੂ ਨੂੰ ਇਨਸਾਫ ਦਿਵਾਉਣ ਲਈ ਕੀਤੇ ਜਾ ਰਹੇ ਯਤਨਾਂ ਦੀ ਕੜੀ ਵਜੋਂ ਦੁਆਬਾ ਖੇਤਰ ਦੀ ਕੀਤੀ ਆਪਣੀ 2 ਦਿਨਾਂ ਯਾਤਰਾ ਬਾਰੇ ਗੱਲਬਾਤ ਕਰਦਿਆਂ ਬਲਕੌਰ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤੇ ਜਾਣ ਕਾਰਨ ਹੀ ਉਹਨਾਂ ਇਹ ਕਦਮ ਚੁੱਕਿਆ ਹੈ। ਇਸ ਦੌਰਾਨ ਉਹਨਾਂ ਨੇ ਇਸ ਖੇਤਰ ਦੇ ਲੋਕਾਂ ਵੱਲੋਂ ਮਿਲੇ ਪਿਆਰ ਸਤਿਕਾਰ ਲਈ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਹੈ। ਆਪਣੇ ਘਰ ਮਾਨਸਾ ਵਿਖੇ ਉਹਨਾਂ ਆਏ ਲੋਕਾਂ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਉਹਨਾਂ ਦੀ ਕਿਸੇ ਰਾਜਸੀ ਨੇਤਾ ਜਾਂ ਵਿਧਾਇਕ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਹੈ। ਸਰਕਾਰ ਦਾ ਫਰਜ਼ ਹੁੰਦਾ ਹੈ ਕਿ ਆਪਣੇ ਲੋਕਾਂ ਨੂੰ ਸਹੀ ਤੇ ਵਧੀਆ ਮਾਹੌਲ ਦੇਵੇ। ਆਪਣੇ ਜਲੰਧਰ ਦੌਰੇ ਦਾ ਜ਼ਿਕਰ ਕਰਦੇ ਉਹਨਾਂ ਕਿਹਾ ਕਿ ਕੱਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਲੰਧਰ ਵਿੱਚ ਹੀ ਸਨ। ਉਹਨਾਂ ਪੱਤਰਕਾਰਾਂ ਦੇ ਰਾਹੀਂ ਵੀ ਕੋਸ਼ਿਸ਼ ਕੀਤੀ ਸੀ ਕਿ ਕਿਸੇ ਚੌਂਕ ਵਿੱਚ ਉਹਨਾਂ ਦੇ ਨਾਲ ਸਿੱਧੀ ਗੱਲਬਾਤ ਕਰਵਾ ਦੇਣ ਪਰ ਅਜਿਹਾ ਨਹੀਂ ਹੋਇਆ। ਉਹਨਾਂ ਕਿਹਾ ਕਿ ਕੋਈ ਵੀ ਸਵਾਲ ਕੀਤੇ ਜਾਣ ਤੇ ਸਰਕਾਰ ਕੋਲ ਇੱਕ ਹੀ ਜਵਾਬ ਹੁੰਦਾ ਹੈ ਕਿ ਦੋਸ਼ੀਆਂ ਨੂੰ ਜੇਲ੍ਹ ਅੰਦਰ ਡੱਕ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਰਾਜਸੀ ਲੋਕ ਸਿਰਫ ਰਾਜਨੀਤੀ ਦੀ ਭਾਸ਼ਾ ਸਮਝਦੇ ਹਨ, ਇਸ ਲਈ ਮੈਂ ਇਹ ਰਸਤਾ ਚੁਣਿਆ ਹੈ ਪਰ ਮੈਂ ਇਹ ਤਰੀਕਾ ਕਾਮਯਾਬ ਮੰਨਦਾ ਹਾਂ ਕਿਉਂਕਿ ਲੋਕਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਹੈ। ਉਹਨਾਂ ਨੇ ਲੋਕਾਂ ਨੂੰ ਆਪ ਨੂੰ ਵੋਟ ਨਾ ਪਾਉਣ ਦੀ ਅਪੀਲ ਕਰਦਿਆਂ ਕਿਹਾ ਕਿ ਇੱਕ ਆਪ ਮੁਹਾਰੀ ਸਰਕਾਰ ਤੇ ਲਗਾਮ ਪਾਉਣ ਲਈ ਇੱਕ ਸ਼ਕਤੀਸ਼ਾਲੀ ਵਿਰੋਧੀ ਧਿਰ ਦਾ ਹੋਣਾ ਬਹੁਤ ਜ਼ਰੂਰੀ ਹੈ। ਆਪ ਸਰਕਾਰ ਤੇ ਤਿੱਖੇ ਹਮਲੇ ਕਰਦਿਆਂ ਬਲਕੌਰ ਸਿੰਘ ਨੇ ਕਿਹਾ ਕਿ ਆਪ ਵਿਧਾਇਕ ਮੀਤ ਹੇਅਰ ਪੰਜਾਬ ਵਿੱਚ ਪਿਛਲੇ 13 ਸਾਲਾਂ ਵਿੱਚ ਇੱਕੋ ਜਿਹੀ ਅਮਨ ਕਾਨੂੰਨ ਵਿਵਸਥਾ ਹੋਣ ਦਾ ਦਾਅਵਾ ਕਰਦੇ ਹਨ ਪਰ ਫਿਰ ਇਹਨਾਂ ਦੀ ਸਰਕਾਰ ਨੇ ਆ ਕੇ ਕਿਹੜਾ ਬਦਲਾ ਲਿਆਂਦਾ ਹੈ? ਸਰਕਾਰੀ ਮੰਤਰੀਆਂ ਵੱਲੋਂ ਆਪਣੇ ਅਹੁਦਿਆਂ ਦੀ ਸਹੁੰ ਚੁੱਕਣ ਵੇਲੇ ਰਾਜਸੀ ਫੈਸਲਿਆਂ ਨੂੰ ਨਿੱਜੀ ਰੱਖਣ ਦੀ ਗੱਲ ਕੀਤੀ ਜਾਂਦੀ ਹੈ ਪਰ ਵਿਧਾਇਕ ਅਮਨ ਅਰੋੜਾ ਨੇ ਫਿਰ ਕਿਸ ਤਰ੍ਹਾਂ ਸਿੱਧੂ ਦੀ ਸੁਰੱਖਿਆ ਹਟਾਏ ਜਾਣ ਦੀ ਗੱਲ ਨੂੰ ਜਨਤਕ ਕੀਤੇ ਜਾਣ ਦੀ ਗੱਲ ਨੂੰ ਸਹੀ ਠਹਿਰਾਇਆ ਹੈ। ਲੋਰੈਂਸ ਬਿਸ਼ਨੋਈ ਦੀ ਵੀਡੀਓ ਸੰਬੰਧੀ ਕਮੇਟੀ ਬਣਾਏ ਜਾਣ ਤੋਂ ਬਾਅਦ ਉਸ ਦੀ ਰਿਪੋਰਟ ਬਾਰੇ ਵੀ ਸਵਾਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਕੀਤੇ ਹਨ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਰਾਜਨੀਤੀ ਕਰਨ ਦੇ ਇਲਜ਼ਾਮਾਂ ਤੋਂ ਬਾਅਦ ਬਲਕੌਰ ਸਿੰਘ ਨੇ ਜਵਾਬ ਦਿੰਦੇ ਸਵਾਲ ਕੀਤਾ ਹੈ ਕਿ ਅਸੀਂ ਸਿਰਫ ਇਨਸਾਫ਼ ਦੀ ਮੰਗ ਕੀਤੀ ਹੈ, ਕਿਸੇ ਕੋਲੋਂ ਵੋਟਾਂ ਨਹੀਂ ਮੰਗੀਆਂ ਹਨ। ਉਹਨਾਂ ਸੰਦੀਪ ਨੰਗਲ ਲੰਬੀਆਂ ਮਾਮਲੇ ਵਿੱਚ ਹੋਈ ਗ੍ਰਿਫਤਾਰੀ ਬਾਰੇ ਬੋਲਦੇ ਹੋਏ ਕਿਹਾ ਕਿ ਆਪ ਸਰਕਾਰ ਵੱਲੋਂ ਉਸ ਦੀ ਪਤਨੀ ਕੋਲੋਂ ਧੰਨਵਾਦੀ ਵੀਡੀਓ ਦੀ ਮੰਗ ਕੀਤੀ ਗਈ ਸੀ ਜੋ ਕਿ ਬੜੇ ਸ਼ਰਮ ਦੀ ਗੱਲ ਹੈ ਅਤੇ ਹੁਣ ਜਲੰਧਰ ਵਿੱਚ ਵੋਟਾਂ ਹਨ ਇਸ ਲਈ ਇਹ ਗ੍ਰਿਫਤਾਰੀ ਹੋਈ ਹੈ। ਹੋ ਸਕਦਾ ਹੈ ਕਿ ਸੰਨ 2024 ਵਿੱਚ ਹੋਣ ਵਾਲੀਆਂ ਵੋਟਾਂ ਵੇਲੇ ਸਿੱਧੂ ਦੇ ਕਾਤਲਾਂ ਵਿੱਚੋਂ ਵੀ ਕਿਸੇ ਨੂੰ ਗ੍ਰਿਫਤਾਰ ਕਰ ਲੈਣ। ਸੋ ਲੋਕਾਂ ਅੱਗੇ ਅਪੀਲ ਹੈ ਕਿ ਇਹਨਾਂ ਵੋਟਾਂ ਵਿੱਚ ਇਸ ਪਾਰਟੀ ਨੂੰ ਸਬਕ ਸਿਖਾਇਆ ਜਾਵੇ ਤਾਂ ਜੋ ਆਉਣ ਵਾਲੇ 4 ਸਾਲਾਂ ਲਈ ਇਹਨਾਂ ਦੇ ਦਿਲ ਵਿੱਚ ਡਰ ਪੈਦਾ
ਤੁਹਾਡੇ ਲੋਕ ਜ਼ਿਆਦਾਤਰ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਨੇ ਤੁਹਾਨੂੰ ਪਤਾ ਹੈ ਪ੍ਰਵਾਸ ਕੀ ਹੁੰਦਾ ਹੈ ਐਡੀਆਂ ਐਡੀਆਂ ਕੋਠੀਆਂ ਦੇ ਵਿੱਚ ਇਕੱਲੇ ਇਕੱਲੇ ਜਾਣੇ ਬੈਠੇ ਹੋ ਪ੍ਰਵਾਸ ਦੇ ਵਿੱਚ ਜਦੋਂ ਆਪਣੇ ਜਾਂਦੋਂ ਪਿਆਰਿਆਂ ਨੂੰ ਤੇ ਸੰਸਕਾਰ ਵੀ ਵੀਡੀਓ ਤੋਂ ਤੇ ਦੇਖਣੇ ਪੈਂਦੇ ਫਿਰ ਪ੍ਰਵਾਸ ਦੀ ਕੀਮਤ ਦਾ ਪਤਾ ਲੱਗਦਾ ਹੈ ਅਸੀਂ ਵੀ ਹੰਡਾਇਆ ਉਹ ਚੀਜ਼ ਅਸੀਂ ਚੀਜ਼ਾਂ ਛੱਡ ਕੇ ਆਪਦੇ ਇਲਾਕੇ ਜਾ ਕੇ ਵੱਸ ਗਏ ਵੀ ਯਾਰ ਇੱਥੇ ਬਹੁਤ ਕੁਛ ਹੈ ਲਗਜ਼ਰੀ ਬਹੁਤ ਕੁਛ ਹੈ ਅਸਾਂ ਆਪਾਂ ਕਮਾ ਰਹੇ ਹਾਂ ਕਿਉਂ ਨਾ ਆਪਾਂ ਆਪਣੇ ਇਲਾਕੇ ਨੂੰ ਜਾ ਕੇ ਪ੍ਰਮੋਟ ਕਰੀਏ ਕਿਉਂ ਨਾ ਕੋਈ ਵਿੱਦਿਅਕ ਸੰਸਥਾਵਾਂ ਪੋਲੀਟੀਕਲ ਦੇ ਵਿੱਚ ਇੰਟਰੀ ਕਰੀਏ ਇਹਨਾਂ ਤੋਂ ਪਾਵਰ ਲਈਏ ਇਹ ਲੀਡਰ ਇਹ ਕਮਿਸ਼ਨ ਖਾਂਦੇ ਆ ਇਹ ਪੈਸਾ ਇਹਦੀ ਵੇਸਟੇਜ ਕਰਦੇ ਆ ਇਸੇ ਦਾ ਸਾਧਨ ਆਪਣੇ ਕੋਲੇ ਹੈ ਆਪਾਂ ਵਧੀਆ ਤਰੀਕੇ ਦੇ ਨਾਲ ਆਪਾਂ ਆਪਦੇ ਇਲਾਕੇ ਦੀ ਆਪਦੇ ਖਿੱਤੇ ਦੀ ਹੈ ਜਿਹੜੀ ਆਪਾਂ ਸੇਵਾ ਕਰ ਸਕਦੇ ਇੱਕ ਗੱਲ ਸੋਚ ਕੇ ਮੇਰਾ ਪੁੱਤ ਪੋਲੀਟਿਕਸ ਦੇ ਵਿੱਚ ਆਇਆ ਸੀ ਨਾ ਕਿ ਧੰਨਵਾਦ ਤੁਹਾਡਾ ਬਹੁਤ ਬਹੁਤ ਐਤਕੀ ਸੀਐਮ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗ ਜੂਗਾ ਉਹ ਮੈਨੂੰ ਕਹਿੰਦਾ ਸੀ ਅਸੀਂ ਕੀ ਕਰ ਦਈਏ ਇਹ ਸਿੱਧੂ ਨੂੰ ਕਹਿੰਦੇ ਸੀ ਸਿੱਧੂ ਮਰ ਕੇ ਵੱਡਾ ਹੋਊਗਾ ਸਿੱਧੂ ਦੇ ਪੱਲੇ ਕੁਛ ਹੈ ਨਹੀਂ ਸੀ ਮੈਂ ਇਹ ਗੱਲ ਕਹਿੰਦਾ ਮੇਰਾ ਪੁੱਤ ਮਰ ਕੇ ਵੱਡਾ ਨਹੀਂ ਹੋਇਆ ਮੇਰਾ ਪੁੱਤ ਮਰ ਕੇ ਤਾਂ ਹੋਇਆ ਛੋਟਾ ਹਲੇ ਤਾਂ ਉਹਨੇ ਹਾਲੀਵੁੱਡ ਦੀ ਉਡਾਣ ਭਰਨੀ ਸੀ ਕਾਲੇ ਗੋਰਿਆਂ ਦੇ ਨਾਲ ਘੱਟੋ ਘੱਟ 25 ਤੋਂ 30 ਪ੍ਰੋਜੈਕਟ ਉਹਦੇ ਅਗਲੇ 2 ਸਾਲਾਂ ਦੇ ਵਿੱਚ ਆਉਣੇ ਸੀ ਤੁਸੀਂ ਤਾਂ ਉਹਦੇ ਗਾਣਿਆਂ ਦੇ ਸਰਲਾਪਤੀ ਕਰਨੇ ਸੀ ਵੀ ਆਹ ਗਾ ਕੀ ਗਿਆ ਸਾਨੂੰ ਸਮਝ ਨਹੀਂ ਆਉਂਦੀ ਉਹ ਤੁਹਾਡੇ ਨਾਲ ਉਹਦਾ ਕੋਈ ਮੁਕਾਬਲਾ ਨਹੀਂ ਸੀ ਤੁਹਾਨੂੰ ਤਾਂ ਉਹ ਹਮੇਸ਼ਾ ਲੀਰਾ ਹੀ ਕਹਿੰਦਾ ਸੀ ਤੇ ਲੀਰਾ ਹੀ ਕਹਿੰਦਾ ਰਿਹਾ ਅਖੀਰ ਤੱਕ ਤੁਹਾਡੇ ਨਾਲ ਉਹਦਾ ਕੋਈ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਵੱਲੋਂ ਰਾਜਪਾਲ ਪੰਜਾਬ ਨੂੰ ਸੌਂਪੀ ਗਈ ਵੀਡੀਓ ਦੀ ਫੋਰੈਂਸਿਕ ਰਿਪੋਰਟ ਆ ਗਈ ਹੈ ਤੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਇਸ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਭੇਜ ਦਿੱਤਾ ਹੈ ਰਾਜਪਾਲ ਨੇ DGP ਚੰਡੀਗੜ੍ਹ ਨੂੰ ਇਸ ਵੀਡੀਓ ਦੀ ਫੋਰੈਂਸਿਕ ਜਾਂਚ ਕਰਵਾਉਣ ਦੇ ਹੁਕਮ ਦਿੱਤੇ ਸਨ ਇਹ ਵੀ ਖਬਰਾਂ ਸਾਹਮਣੇ ਆਈਆਂ ਹਨ ਕਿ ਚੰਡੀਗੜ੍ਹ ਪੁਲਿਸ ਨੇ ਜੋ ਫੋਰੈਂਸਿਕ ਰਿਪੋਰਟ ਸੌਂਪੀ ਹੈ ਉਸ ਮੁਤਾਬਕ ਵੀਡੀਓ ਨਾਲ ਕੋਈ ਛੇੜਛਾੜ ਨਹੀਂ ਕੀਤੀ ਗਈ ਹੈ ਤੇ ਵੀਡੀਓ ਅਸਲੀ ਹੈ ਦੱਸਣਯੋਗ ਹੈ ਕਿ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਇਹ ਵੀਡੀਓ ਪਿਛਲੇ ਦਿਨੀ ਰਾਜਪਾਲ ਪੰਜਾਬ ਬਨਵਾਰੀ ਲਾਲ ਪੁਰੋਹਿਤ ਨੂੰ ਸੌਂਪੀ ਸੀ ਤੇ ਚੰਡੀਗੜ੍ਹ ਪੁਲਿਸ ਤੋਂ ਇਸ ਦੀ ਜਾਂਚ ਕਰਵਾਉਣ ਦੀ ਅਪੀਲ ਕੀਤੀ ਸੀ ਹਾਲਾਂਕਿ ਆਪਣੀ ਸ਼ਿਕਾਇਤ ਰਾਜਪਾਲ ਨੂੰ ਸੌਂਪਣ ਤੋਂ ਬਾਅਦ ਉਹਨਾਂ ਆਪਣੇ ਦਾਅਵੇ ਬਾਰੇ ਖੁਲਾਸਾ ਨਹੀਂ ਕੀਤਾ ਸੀ ਕਿ ਪੰਜਾਬ ਦੇ ਕਿਸ ਕੈਬਨਿਟ ਮੰਤਰੀ ਦੀ ਵੀਡੀਓ ਉਹਨਾਂ ਰਾਜਪਾਲ ਨੂੰ ਸੌਂਪੀ ਹੈ ਕਾਂਗਰਸੀ ਆਗੂ ਵੱਲੋਂ ਵੀਡੀਓ ਸੌਂਪਣ ਤੋਂ ਬਾਅਦ ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਇੱਕ ਲੜਕੇ ਦੀ ਵੀਡੀਓ ਟਵੀਟ ਕੀਤੀ ਸੀ ਜਿਸ ਬਾਰੇ ਉਹਨਾਂ ਦਾਅਵਾ ਕੀਤਾ ਸੀ ਕਿ ਉਕਤ ਲੜਕਾ ਪੀੜਤ ਹੈ ਜਿਸ ਦਾ ਜਿਨਸੀ ਸ਼ੋਸ਼ਣ ਕੀਤਾ ਗਿਆ ਹੈ ਇਸ ਮਾਮਲੇ ਨੂੰ ਅਕਾਲੀ ਲੀਡਰ ਵਿਕਰਮ ਸਿੰਘ ਮਜੀਠੀਆ ਨੇ ਵੀ ਚੁੱਕਿਆ ਸੀ ਹਾਲਾਂਕਿ ਇਸ ਵੀਡੀਓ ਬਾਰੇ ਹਾਲੇ ਤੱਕ ਪੱਕਾ ਖੁਲਾਸਾ ਨਹੀਂ ਹੋ ਸਕਿਆ ਹੈ ਕਿ ਇਸ ਵਿੱਚ ਪੰਜਾਬ ਦੇ ਕਿਹੜੇ ਕੈਬਨਿਟ ਮੰਤਰੀ ਦੀ ਗੱਲ ਹੋ ਰਹੀ ਹੈ ਪਰ ਪੰਜਾਬ ਦੇ ਜਲੰਧਰ ਹਲਕੇ ਵਿੱਚ ਜ਼ਿਮਨੀ ਚੋਣਾਂ ਨੇੜੇ ਹੋਣ ਕਾਰਨ ਇਸ ਨਾਲ ਸਿਆਸੀ ਤੌਰ ਤੇ ਉਥਲ ਪੁਥਲ ਹੋ ਸਕਦੀ ਹੈ ਤੇ ਇਸ ਸਾਰੀ ਕਾਰਵਾਈ ਦਾ ਅਸਰ ਪੈ ਸਕਦਾ ਹੈ ਮੱਧ ਪ੍ਰਦੇਸ਼ ਸਰਕਾਰ ਨੇ ਫਿਲਮ ਦ ਕੇਰਲ ਸਟੋਰੀ ਨੂੰ ਟੈਕਸ ਫ੍ਰੀ ਕਰ ਦਿੱਤਾ ਹੈ ਸ਼ਨੀਵਾਰ ਨੂੰ ਮੁੱਖ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਇਸ ਦਾ ਐਲਾਨ ਕੀਤਾ ਹੈ ਇੱਕ ਦਿਨ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਰਨਾਟਕਾ ਦੀ ਇੱਕ ਚੋਣ ਰੈਲੀ ਵਿੱਚ ਦੇਸ਼ ਵਿੱਚ ਅੱਤਵਾਦੀ ਸਾਜ਼ਿਸ਼ਾਂ ਨੂੰ ਸਾਹਮਣੇ ਲਿਆਉਣ ਦੇ ਲਈ ਇਸ ਫਿਲਮ ਦੀ ਤਾਰੀਫ ਕੀਤੀ ਸੀ ਫਿਲਮ 'ਚ ਕੇਰਲ ਤੋਂ ਕਥਿਤ ਤੌਰ 'ਤੇ ਗਾਇਬ ਹੋ ਕੇ ਇਸਲਾਮ ਕਬੂਲ ਕਰਨ ਵਾਲੀਆਂ ਕੁੜੀਆਂ ਦੀ ਕਹਾਣੀ ਦਿਖਾਈ ਗਈ ਹੈ ਇੱਕ ਤਬਕਾ ਫਿਲਮ ਨੂੰ ਪ੍ਰੋਪੇਗੈਂਡਾ ਕਹਿ ਕੇ ਖਾਰਜ ਕਰ ਰਿਹਾ ਹੈ ਜਦਕਿ ਦੂਜਾ ਵਰਗ ਇਸ ਨੂੰ ਕੇਰਲ ਦੀ ਜ਼ਮੀਨੀ ਹਕੀਕਤ ਦੱਸ ਰਿਹਾ ਹੈ ਦੱਸ ਦਈਏ ਕਿ ਬੀਤੇ ਦਿਨੀ ਫਿਲਮ ਦ ਕੇਰਲ ਸਟੋਰੀ ਦਾ ਮਾਮਲਾ ਸੁਪਰੀਮ ਕੋਰਟ ਪਹੁੰਚ ਗਿਆ ਸੀ ਅਤੇ ਸੁਪਰੀਮ ਕੋਰਟ ਤੋਂ ਫਿਲਮ 'ਤੇ ਰੋਕ ਲਗਾਉਣ ਦੀ ਮੰਗ ਕੀਤੀ ਗਈ ਸੀ ਹਾਲਾਂਕਿ ਸੁਪਰੀਮ ਕੋਰਟ ਨੇ ਤੁਰੰਤ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਇਸ ਮਾਮਲੇ ਨੂੰ ਨਫ਼ਰਤ ਭਰੇ ਭਾਸ਼ਣ ਪਟੀਸ਼ਨਰ ਨਾਲ ਟੈਗ ਕੀਤਾ ਸੀ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਪਟੀਸ਼ਨਰ ਇਸ ਸਬੰਧੀ ਹਾਈ ਕੋਰਟ ਕਿਉਂ ਨਹੀਂ ਜਾਂਦੇ ਸੈਂਸਰ ਬੋਰਡ ਨੇ ਪ੍ਰਕਿਰਿਆ ਰਾਹੀਂ ਇਸ ਨੂੰ ਪ੍ਰਮਾਣਿਤ ਕੀਤਾ ਹੈ ਦਰਅਸਲ ਸੀਨੀਅਰ ਵਕੀਲ ਕਪਿਲ ਸਿੱਬਲ ਅਤੇ ਐਡਵੋਕੇਟ ਨਿਜ਼ਾਮ ਪਾਸ਼ਾ ਨੇ ਜਸਟਿਸ KM ਜੋਸਫ ਅਤੇ ਜਸਟਿਸ BB ਨਾਗਰਤਨ ਦੀ ਬੈਂਚ ਨੂੰ ਦੱਸਿਆ ਸੀ ਕਿ ਫਿਲਮ ਦੇ ਟ੍ਰੇਲਰ ਨੂੰ 1.6 ਕਰੋੜ ਵਾਰ ਦੇਖਿਆ ਜਾ ਚੁੱਕਾ ਹੈ ਖਾਸ ਗੱਲ ਇਹ ਹੈ ਕਿ ਇਹ ਫਿਲਮ ਪਰਿਵਰਤਨ 'ਤੇ ਆਧਾਰਿਤ ਹੈ ਦ ਕੇਰਲ ਸਟੋਰੀ ਦੇ ਟ੍ਰੇਲਰ ਵਿੱਚ ਬ੍ਰੇਨ ਵੋਸ਼ ਲਵ ਜਿਹਾਦ ਹਿਜ਼ਾਬ ਅਤੇ ISIS ਵਰਗੇ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ ਫਿਲਮ ਦਾ ਦਾਅਵਾ ਹੈ ਕਿ ਇਹ ਕੇਰਲ ਦੀਆਂ 3200 ਲਾਪਤਾ ਲੜਕੀਆਂ ਦੀ ਕਹਾਣੀ ਹੈ ਜਿਨ੍ਹਾਂ ਨੂੰ ਪਹਿਲਾਂ ਬ੍ਰੇਨ ਵੋਸ਼ ਕਰਕੇ ਜ਼ਬਰਦਸਤੀ ਇਸਲਾਮ ਕਬੂਲ ਕਰਨ ਲਈ ਮਜਬੂਰ ਕੀਤਾ ਗਿਆ ਸੀ ਅਤੇ ਬਾਅਦ ਵਿੱਚ ISIS ਅੱਤਵਾਦੀ ਬਣਾ ਦਿੱਤਾ ਗਿਆ ਸੀ ਇੱਕ ਤਾਜ਼ਾ ਜਾਂਚ ਦੇ ਅਨੁਸਾਰ 2009 ਤੋਂ ਕੇਰਲ ਅਤੇ ਮੰਗਲੌਰ ਵਿੱਚ ਹਿੰਦੂ ਅਤੇ ਈਸਾਈ ਭਾਈਚਾਰਿਆਂ ਦੀਆਂ ਲਗਭਗ 3200 ਲੜਕੀਆਂ ਨੂੰ ਇਸਲਾਮ ਕਬੂਲ ਕਰਵਾਇਆ ਗਿਆ ਅਤੇ ਉਹਨਾਂ ਵਿੱਚੋਂ ਜ਼ਿਆਦਾਤਰ ਸੀਰੀਆ ਅਫਗਾਨਿਸਤਾਨ ਅਤੇ ਹੋਰ ISIS ਅਤੇ ਹਕਾਨੀ ਦੇ ਪ੍ਰਭਾਵ ਵਾਲੇ ਖੇਤਰਾਂ ਵਿੱਚ ਹਨ ਫਿਲਮ ਇਸ ਸਾਜ਼ਿਸ਼ ਦੇ ਪਿੱਛੇ ਦੀ ਸੱਚਾਈ ਅਤੇ ਇਹਨਾਂ ਔਰਤਾਂ ਦੇ ਦਰਦ ਨੂੰ ਦਰਸਾਏਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਅਤੇ ਸੀਨੀਅਰ ਅਕਾਲੀ ਆਗੂ ਬੀਬੀ ਜਗੀਰ ਕੌਰ ਨੇ ਭਾਜਪਾ ਉਮੀਦਵਾਰ ਇੰਦਰ ਇਕਬਾਲ ਸਿੰਘ ਅਟਵਾਲ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਹੈ ਬੀਬੀ ਜਗੀਰ ਕੌਰ ਕਮੇਟੀ ਦੇ ਪ੍ਰਧਾਨ ਲਈ ਹੋਈਆਂ ਚੋਣਾਂ ਵੇਲੇ ਤੋਂ ਹੀ ਨਾਰਾਜ਼ ਚੱਲ ਰਹੇ ਹਨ ਇੱਕ ਦਿਨ ਪਹਿਲਾਂ ਹੀ ਅਕਾਲੀ ਆਗੂ ਪਰਮਜੀਤ ਸਿੰਘ ਸਰਨਾ ਨਾਰਾਜ਼ ਚੱਲ ਰਹੀ ਬੀਬੀ ਜਗੀਰ ਕੌਰ ਨੂੰ ਮਨਾਉਣ ਲਈ ਪਹੁੰਚੇ ਸਨ ਪਰ ਉਹ ਨਹੀਂ ਮੰਨੇ ਭਾਜਪਾ ਦੇ ਪੰਜਾਬ ਇੰਚਾਰਜ ਵਿਜੇ ਰੂਪਾਨੀ ਦੀ ਮੌਜੂਦਗੀ ਵਿੱਚ ਬੀਬੀ ਜਗੀਰ ਕੌਰ ਨੇ ਕਿਹਾ ਕਿ ਸਿੱਖ ਧਰਮ ਅਤੇ ਵਿਰਸੇ ਨਾਲ ਸੰਬੰਧਿਤ ਕਈ ਅਹਿਮ ਮੁੱਦਿਆਂ ਨੂੰ ਹੱਲ ਕਰਨ ਦੀ ਲੋੜ ਹੈ ਅਤੇ ਇਹ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਵਿੱਚ ਹੀ ਸੰਭਵ ਜਾਪਦਾ ਹੈ ਬੀਬੀ ਨੇ ਸਾਰੇ ਸਮਰਥਕਾਂ ਦੀ ਸਹਿਮਤੀ ਨਾਲ ਭਾਜਪਾ ਨੂੰ ਸਮਰਥਨ ਦੇਣ ਦਾ ਫੈਸਲਾ ਕੀਤਾ ਹੈ
उन्होंने अपन कई मंगा भी रखिया हैं। इन्होंने बंदी सिंगा की रिहाई दिल्ली के इंदिरा गांधी अंतरराष्ट्रीय हवाई अड्डे का नाम बदल के गुरु तेग बहादुर अंतरराष्ट्रीय हवाई अड्डा रखना, साका नीला तारा दौरान विरोध करने वाले धर्मी फौजियों की रिहाई आदि मंग भी शामिल है। पंजाब के मुख्यमंत्री भगवंत मान और दिल्ली के मुख्यमंत्री अरविंद केजरीवाल उत्ते निशाना कसदिया विक्रम सिंह मजीठिया ने अपनी प्रेस कॉन्फ्रेंस की शुरुआत की। मजीठिया ने कहा कि जलंधर विच दो मुख्यमंत्री भजे फिरदे हन। उन्होंने दोवां मुख्यमंत्रियों को सलाह दिंदे आ कि जो भी रोड शो करना है वह PAP ग्राउंड विच करो। एवें पंजाब पुलिस दियां भी दौड़ां लगवा रहे हैं क्योंकि इन्हां दे रोड शो विच लोग घट ते पंजाब पुलिस की फोर्स ज़्यादा है। मजीठिया ने कहा कि यह कहिंदे सन कि डिप्टी CM SC भाईचारे विचों बनेगा पर अज तक कोई नहीं बनिया। पग वाले नूं इह जगह नहीं दिंदे, दिल्ली तो अधिकारी लाउंदे हन, जे कोई नौकरी मंगे तो उसका शोषण करते हैं। सिद्धू मूसेवाला के मापियां नाल कल जलंधर विच हुई मुलाकात बारे बोलदे मजीठिया ने कहा कि मूसेवाला के माता पिता यही मंग कर रहे हैं कि मूसेवाला की सुरक्षा घटाने वाली खबर को लीक करने वाले बलतेज पन्नू खिलाफ़ परचा दर्ज होवे। परचा तो सरकार ने करना है पर सरकार परचा दर्ज नहीं कर रही। मजीठिया ने कहा कि इस गल का बहुत दुख है कि केजरीवाल प्रोफेसर भुल्लर की रिहाई लिए दस्तखत नहीं कर रहे। सिख नौजवानों उपर NSA लगा के उन्होंने आसाम की डिब्रूगढ़ जेल भेजा गया है। असल च इत्थे दो मुख्यमंत्री भज्जे फिरदे आ ते एवें उह पंजाब पुलिस दियां भी दौड़ां ही लवाईआं होईआं। जिहड़ा कुछ रोड शो करना PAP ग्राउंड च कर लैण ते कम्म सौखा रहूगा। जिथे जांदे आ जाम लगदा मगर ज़्यादा जाम मैं वेख रहा लोग घट ने ते पंजाब पुलिस की फोर्स ज़्यादा। कि ये बदलाव की जिहड़ी सरकार सी मौजूदा आम आदमी पार्टी की, अज मैं उन्होंने पूछना चाहना किस बदलाव की तुसी गल करते हो? कि इस बदलाव की गल करते हो कि हले साल मसा पूरा होया है। फॉर करप्शन पहला एक थोड़ा मिनिस्टर पढ़िया गया सिंगला, फिर तुसी हले तक उन्होंने पार्टी चो नहीं कढ़िया बल्कि ही इज थोड़े सारे सरकारी प्रोग्रामा ते, चाहे रिपब्लिक डे होवे चाहे इंडिपेंडेंस डे का प्रोग्राम होवे, उत्थे चीफ गैस्ट के नाल बैठे होंदा गैस्ट ऑफ ऑनर। कि इस बदलाव की गल करते सी या फौजा सिंह सरारी जेडे करप्शन की खजाने की लुट की और मुड़ के उहदी फरारी हुई, कि उस बदलाव की गल कि मौजूदा कटारू चक की जेडी वीडियो क्लिपिंग है जिदे च स्पष्ट ही हो गया है दैट फोरेंसिक जांच जिदी करवाती गई है बाय द कॉन्स्टिट्यूशनल हैड द गवर्नर ऑफ पंजाब, और ये पाई गई है कि वह वीडियो क्लिपिंग जेनुइन है। अज पंजाब की धरती जिहड़ी शहीदां की धरती कहाई जाती है, गुरुआं पीरां की धरती, मेहनतकश लोगों की अन्न के भंडार च योगदान वाली पाउण वाली धरती, जिस धरती ने ये फोटो तो लाउंदे पिछे शहीद आजम शहीद भगत सिंह जी की, बाबा साहब अंबेदकर की, और इन्हां दा मंत्री कटारू चक के जे काम करदा है वो थोड़े अगे बयान भी नहीं किए जा सकते। मगर वो डिसमिसल नहीं हो रही, ही इज़ बीइंग प्रोटेक्टेड एंड ही इज़ बीइंग इनकरेज्ड। वीडियो का रौला चार दिन का पै रहा, और वीडियो की वो शोषण की दा कर रहा है? एक ऐसी भाईचारे दे लोड़वंद बंदे दा जिहड़ा नौकरी नूं तरसदा सी, जिहड़ा दो वक्त दी रोटी वास्ते ये समझदा सीगा कि शायद आप दी सरकार मैनू नौकरी दे दू तो मैं आपदे बच्चियां दा गुजर कर लांगा, आपदे परिवार दा सांभ संभाल कर लांगा। मगर पीड़ित जिहड़ा है वह तो घरों भज्जिया, ते जेड़ा शोषण कर रहा है वह वजीरी दी गड्डी च भगवंत सिंह बेईमान ते दिल्ली ते नटवर लाल दे विचकार बैठिया हूं। पंजाब दे मुख्यमंत्री भगवंत मान वालों वार वार सवाल चुके जाने तो बाद भी श्रोमणी गुरुद्वारा प्रबंधक कमेटी के प्रधान एडवोकेट हरजिंदर सिंह धामी चोण भीड़ विच डटे हुए हैं और मुख्यमंत्री मान नूं इतिहास पढ़न दीआं नसीहतां दे रहे हैं। धामी ने दसिया कि असी सुखबीर बादल नूं बेनती की सी कि दो दिन प्रचार के बचे हैं, दो दिनों लई लोगों नूं संबोधन कर
धामी ने मुख्यमंत्री भगवंत मान नूं सिख इतिहास पढ़ने की नसीहत भी दी। उन्होंने कहा कि झूठ बोल के सच नूं छुपाया नहीं जा सकता। साड़ियां सिख संस्थावां श्री अकाल तख्त साहिब जी की सरप्रस्ती हेठ चलदियां हन, पर वह जथेदार उत्ते किंतु परंतु कर रहे हैं। भगवंत सिंह मान मुख्यमंत्री पंजाब अज एक नवा ट्रिक उन्हें शुरू कर दिता। पहला भी एक दिन बोलिया, इसका जवाब इन्हें देंदे। हुण भी रात एक इंटरव्यू च बोलता सी, साडियां सिख इंस्टीट्यूशनस जिहड़ियां श्री अकाल तख्त साहब की सरप्रस्ती च चलदियां और वो श्री अकाल तख्त साहब पातशाह की गुरु छेवें पातशाह की उस अस्थान के उत्ते जथेदार से किंतु परंतु करता। वीरो सचखंड श्री हरिमंदर साहब समुची मनुखता का केंद्र आ। जिहड़ा श्री हरिमंदर साहब आ वो सिखां की अगवाई करता, तो उत्थे दा जथेदार उहदा फर्ज हुंदा श्रोमणी अकाली दल उस सरप्रस्ती जथेबंदी बनी उहदी भी देखभाल करनी, तो श्रोमणी गुरद्वारा प्रबंधक कमेटी का भी उहदी भी देखभाल करनी। तो रात वह जथेदार साहबान के खिलाफ भी बोलिया। मैं समझदा जिस मनुख नूं पिछोकड़ का पता ही ना होवे श्रोमणी कमेटी के खिलाफ भी बोलदा, प्रधान क्यों प्रचार करदा। मैं इक्को गल कहनी चाहुंदा, पिछोकड़ पढ़, तैनू शायद गुरमत दियां लीहां। ये जिहड़ा साडा सतगुरु जी ने सानू 103 साल का खजाना बख्श किया, ये शायद तेरे जेन दे विच नहीं। जे तैनू पता होवे ते फिर शायद इसो जिहियां गल्लां सरदार भगवंत मान जी तुसी ना करो, ये जान बुझ के कर रहे आ। देखदे आ भई श्रोमणी अकाली दल का पहला झूठ बोल बोल नुकसान किया, हुण सिखां दी महान संस्था श्री अकाल तख्त साहब नूं उहदे नाल टक्कर लैण दा यतन कर रहा, पर लोकां ने कदे भी कामयाब नहीं होण दित्ते। तुसीं इस करके आउंदी इलैक्शन दे विच मूँह तोड़वां जवाब दईए। आ मैं देखदा रोड शो इधरले वर्कर उधर, कोई वर्कर नहीं वलंटियर आ। तुसीं इक जथेबंदक वड्डा ढांचा आ, साडे कोलों कताईयां हो गईयां पे 2017 दे विच आपां उक गए, 22 च उक गए, हुण ना उकीए, हुण तुहाडा इतिहास सिरजिया जाऊगा। जिस इतिहास नूं लोक चेते करनगे कि आपां 2023 दे विच इक बीज बीजिया सी जिहड़ा 2024 दे विच फुटिया, सो सानूं इह समां भी आपणा गलतियां सुधार लईए। ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਦੇਹਾਂਤ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪਹਿਲੀ ਵਾਰ ਜਨਤਕ ਤੌਰ ਉੱਤੇ ਜਲੰਧਰ ਚੋਣ ਪ੍ਰਚਾਰ ਵਿੱਚ ਪਹੁੰਚੇ। ਚੋਣ ਪ੍ਰਚਾਰ ਦੌਰਾਨ ਸੁਖਬੀਰ ਬਾਦਲ ਨੇ ਕਾਂਗਰਸ ਦੇ ਨਾਂ ਨਾਲ ਆਮ ਆਦਮੀ ਪਾਰਟੀ ਨੂੰ ਵੀ ਘੇਰਿਆ। ਸੁਖਬੀਰ ਬਾਦਲ ਨੇ ਕਿਹਾ ਕਿ ਪਹਿਲਾਂ ਕਾਂਗਰਸ ਨੇ ਪੰਜਾਬ ਦੀ ਜਨਤਾ ਨਾਲ ਝੂਠ ਬੋਲ ਕੇ ਸਰਕਾਰ ਬਣਾਈ, ਤਾਂ ਹੁਣ ਆਮ ਆਦਮੀ ਪਾਰਟੀ ਨੇ ਝੂਠੇ ਵਾਅਦੇ ਕਰਕੇ ਸੱਤਾ ਹਾਸਲ ਕੀਤੀ ਹੈ। ਇੱਕ ਸਾਲ ਦੀ ਕਾਰਗੁਜ਼ਾਰੀ 'ਤੇ ਵੀ ਸੁਖਬੀਰ ਬਾਦਲ ਨੇ ਸਵਾਲ ਖੜ੍ਹੇ ਕੀਤੇ। ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਇਹ ਚੋਣ ਜਿੱਤਦੇ ਹਾਂ ਤਾਂ ਬੰਗਾ ਤੋਂ ਬਸਪਾ ਦਾ ਉਮੀਦਵਾਰ ਖੜ੍ਹਾ ਕਰਾਂਗੇ। ਸੁਖਬੀਰ ਬਾਦਲ ਨੇ ਇਸ ਮੌਕੇ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕੀਤਾ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਪੰਜਾਬ ਦੇ ਖਜ਼ਾਨੇ ਦੀ ਸਹੀ ਵਰਤੋਂ ਕੀਤੀ ਹੈ, ਪੰਜਾਬ ਦੇ ਤੀਰਥ ਸਥਾਨਾਂ ਨੂੰ ਵਧੀਆ ਬਣਾਇਆ। ਅਕਾਲੀ ਦਲ ਅਤੇ ਬਸਪਾ ਹੀ ਸਿਰਫ ਪੰਜਾਬੀਆਂ ਦੀ ਪਾਰਟੀ ਹੈ, ਬਾਕੀ ਸਾਰੀਆਂ ਪਾਰਟੀਆਂ ਬਾਹਰ ਦੀਆਂ ਹਨ। ਬਾਦਲ ਨੇ ਗਰੀਬਾਂ ਲਈ ਕਈ ਸਕੀਮਾਂ ਕੱਢੀਆਂ, ਕਾਂਗਰਸ ਅਤੇ ਆਪ ਨੇ ਸਕਾਲਰਸ਼ਿਪ ਸਕੀਮ ਨੂੰ ਖਤਮ ਕਰਕੇ ਸਭ ਤੋਂ ਵੱਡਾ ਪਾਪ ਕੀਤਾ ਹੈ।